बिस्मिल्लाहिर्रहमानिर्रहीम अस्सलाम वालेकुम नाइम ब्रदर टीवी मुबारक जी ताड़ी खिदमत च हाजिर अज के तबसरे दे नाल नाल ही साडा चैनल नाइम ब्रदर टीवी सबसक्राइब कर लो ताकि आने वाले प्रोग्राम तुहानू मिलते रहे। नाज़रीन अज पाकिस्तान की भी गल करांगे। एक बंदे नूं पेशावर दे विच अदालत दे विच गोली मारी गई और उहदे अलावा हिंदुस्तान च कोरोना वायरस बड़ी तेजी नाल फैल रहा, कोई यूरोप की भी गलबात होगी और ये नाल नाल होर भी गलबात चलती रहेगी। सब तो पहले हिंदुस्तान कोरोना वायरस बड़ी तेजी नाल फैल रहा नाज़रीन और बहुत तकलीफ दे खबरां उत्थों आ रही ने कि लोग बड़े परेशान ने और लोग सोच ही नहीं सकते कि उन्होंने नाल आने वाले दिनों अगर ये ते कंट्रोल ना आया तो की हालात होंगे। एक पासे गुरबत फलास और एक पासे जनाब कोरोना वायरस, बाकी कुछ बारिशों ने भी काम खराब किया था और ये सारा मसला इस तो बनया कि सारिया मुसीबत एको दफा आ गई। लोग भुख नाल भी मर रहे ने, कोरोना वायरस नाल भी मर रहे ने, तो बारिश नाल भी मर रहे ने। बहरहाल आने वाले दिनों अल्लाह करे कोई हालात बेहतर हो जाए और क्योंकि उत्थे हॉस्पिटलों का सिस्टम भी एडा अच्छा नहीं है, काफ़ी मसाइल ने हिंदुस्तान के भी जिंद वजह तो लोगों के जोड़े गरीब ने उन्होंने जिंदगी से वैसे ही तकलीफ दे है और होर उन्होंने गरीबों तकलीफ पहुँच रही है। उस जनाब यूरोप की गल करिए, इतने असी तुम कल दसिया कि कोरोना वायरस बड़ी तेजी नाल फैल रहा और दोबारा खबर कोई ठीक नहीं इतने दियाँ है। हमने हाले तक किसी हुकूमत ने इस पासे कोई ऐलान तो नहीं किया, मगर हो सकता आने वाले दिनों के कुछ इन्हों तब्दीली करनी पे और देखो कि ये कंट्रोल कर सकते हैं कोरोना वायरस से कि नहीं कर सकते। मगर जितने तक मैं हिसाब लगाया कि ये नाल ही जिंदा रहना पेगा, क्योंकि हर बंदे हम अपना पता है कि किस तरह उन्हें देखो बचना और हर तरह के दस रहे ने कि अपने आप को सेफ किंज करना है, एक दूसरे को दूर रहना है, जो जो हदायत दे रहे ने उसे अमल करना पेगा। आने वाले दिनों अगर हालात जी रहे तो काफ़ी मुश्किलात हो जाएगियाँ, क्योंकि पहले यूरोप के काफ़ी मुल्क मुतासर हुए जो स्पेन इटली इंग्लैंड भी वे है, लेकिन सब तो ज़्यादा जानी नुकसान अमेरिका के अमेरिका के सब तो ज़्यादा तादाद च लोग जोड़े उन्होंने वफात हुई और बीमार भी सब तो ज़्यादा उत्थे हुए। लेकिन अमेरिकन प्रेजिडेंट के दावे यही ने कि असी बड़ा पैसा ला रहे हैं कोरोना वैक्सीन तैयार करने के उत्ते और असी बड़ी जल्दी कामयाब हो जाएंगे। हुण देखो कदों तक कामयाब होंगे ने, लोग भी इस इंतजार च ने कि कोई भी मुल्क बनाए और जिंदगी जी दोबारा नॉर्मल जो है पहले चल रही थी उंची हो जाए। नाज़रीन कल पाकिस्तान के बीच तीन पार्टियां के लीडर उन्हां दी मुलाकात सी और वो इमरान खान की हुकूमत नूं कहिंदे कि असीं गिरा देंगे, मगर मैं अज तुहानूं दस रहा क्योंकि जिहड़ी भी असीं खबर देने हैं साडी अपनी होंदी है कि इमरान खान की हुकूमत नूं कोई किसी किस्म का खतरा नहीं हैगा, ये जो मर्जी कर लैण मगर इमरान खान नूं नुकसान नहीं पहुँचा सकन। ये ड्रामेबाजी कर रहे ने, अज इतला मिली खुफिया कि कोई इन्हां दे बंदियां ने मुलाकात कीतियां ने आपस दे विच, इन्हां दी कोशिश होएगी कि किस तरह जिहड़े लोग उहदे नाल मिले दे ने कोई पांच चार सीटां ज़्यादा ने उन्हां नूं तोड़नगे और उही एक नुकसान दे सकते ने। उहदे लई इन्हां ने शरारतां शुरू कर दित्तियां ने, लेकिन क्योंकि इमरान खान दी भावें चार या तीन सीटां या पांच सीटां का मसला वा, मगर उन्होंने हुकूमत कोई खतरा नहीं है और ये लोग तो आते जाते रहेंगे, मगर इमरान खान अपने पांच साल पूरे कटेगा ये तुहानू मैं दस रहा जी। नाज़रीन अज पाकिस्तान तो एक अफसोसनाक खबर मिली कि एक बंदे नू अदालत दे विच गोली मार दिती गई। कोई कह रहा उहदा फलां फिरके नाल तल्लक सी, कोई कह रहा फलां दे नाल सी, मगर सवाल ये नहीं कि उहदा किस फिरके नाल तल्लक सी। सवाल ये कि पाकिस्तान की अदालतों के असला कज गया उत्ते क्या
ਇੰਨੇ ਆ ਮਤਲਬ ਇਜ਼ੀ ਹੈ ਕਿਸ ਤਰ੍ਹਾਂ ਲੈ ਜਾਣਾ ਜਾ ਕੇ ਕਿਸੇ ਬੰਦੇ ਨੂੰ ਵੀ ਤੁਸੀਂ ਮਾਰ ਦਿਓ ਔਰ ਇਹ ਕਿਸ ਤਰ੍ਹਾਂ ਪਹੁੰਚਿਆ ਇਹਦੀ ਹੁਣ ਪਤਾ ਚੱਲੇਗਾ ਬਾਅਦ ਦੇ ਵਿੱਚੋਂ ਮਗਰ ਕਹਿਣ ਵਾਲੇ ਇਹ ਕਹਿ ਰਹੇ ਨੇ ਕਿ ਉਹ ਜਿਹੜਾ ਵੀ ਬੰਦਾ ਅਸਲਾ ਲੈ ਕੇ ਗਿਆ ਉਹਨੂੰ ਇਹ ਸਹੂਲਤ ਦਿੱਤੀ ਗਈ ਪਹਿਲੇ ਕਿ ਅਦਾਲਤ ਦੇ ਵਿੱਚ ਅਸਲਾ ਲੈ ਕੇ ਜਾਏ ਹੁਣ ਸੋਚਣ ਵਾਲੀ ਗੱਲ ਇਹ ਵਾ ਇੱਕ ਪਾਸੇ ਕਹਿ ਰਹੇ ਨੇ ਕਿ ਸਾਡੀਆਂ ਅਦਾਲਤਾਂ ਮਹਫੂਜ਼ ਨੇ ਇੱਥੇ ਕਿਸੇ ਵੀ ਫਿਰਕੇ ਦੇ ਲੋਕ ਨੇ ਉਹ ਵੀ ਮਹਫੂਜ਼ ਨੇ ਮਗਰ ਦੂਸਰੀ ਤਰ੍ਹਾਂ ਤੁਸੀਂ ਅੱਜ ਦੇ ਵਾਕਿਆ ਤੋਂ ਬਾਅਦ ਦੇਖ ਲਓ ਕਿ ਇਹ ਪਿਸ਼ਾਵਰ ਦੇ ਵਿੱਚ ਦੂਸਰਾ ਵਾਕਿਆ ਹੈ ਇਹਦੇ ਤੋਂ ਪਹਿਲੇ ਇੱਕ ਈਸਾਈ ਦੇ ਕਤਲ ਦਾ ਵੀ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ ਕਿ ਉਹਨੇ 60 ਲੱਖ ਰੁਪਏ ਦਾ ਮਕਾਨ ਲਿਆ ਸੀ ਔਰ ਉਹਦੇ ਹਮਸਾਏ ਨੇ ਉਹਨੂੰ ਕਤਲ ਕਰ ਦਿੱਤਾ ਸੀ ਤਕਲੀਫ ਦੇ ਗੱਲ ਹੈ ਨਾਜ਼ਰੀ ਔਰ ਇਹ ਹਕੂਮਤ ਨੂੰ ਚਾਹੀਦਾ ਹੈ ਇਹਨਾਂ ਚੀਜ਼ਾਂ 'ਤੇ ਗੌਰ ਵ ਫਿਕਰ ਕਰੇ ਜਿਹੜੇ ਲੋਕਾਂ ਦੀ ਸੁਸਤੀ ਕੀਤੀ ਜਾਂ ਜਿਨ੍ਹਾਂ ਨੇ ਸਹੂਲਤ ਦਿੱਤੀ ਕਿ ਉਸ ਤਰ੍ਹਾਂ ਲੈ ਕੇ ਜਾਏ ਉਹਨਾਂ ਨੂੰ ਸਲਾਹ ਹੋਣੀ ਚਾਹੀਦੀ ਹੈ ਇਹ ਨਹੀਂ ਕਿ ਤੁਸੀਂ ਕਾਨੂੰਨ ਆਪਣੇ ਹੱਥ 'ਚ ਲੈਣ ਲੱਗ ਪਓ ਮਗਰ ਕਿਸੇ ਨੇ ਕੁਛ ਵੀ ਕੀਤਾ ਕੋਈ ਜੁਰਮ ਕੀਤਾ ਕੁਝ ਵੀ ਹੈ ਉਹ ਅਦਾਲਤ ਦਾ ਕੰਮ ਹੈ ਉਹਨੂੰ ਸਲਾਹ ਦੇਣੀ ਨਾ ਕਿ ਬੰਦਿਆਂ ਦਾ ਕੰਮ ਇਹੋ ਜਿਹੀਆਂ ਕਲਾਵਾਂ ਤੁਹਾਨੂੰ ਪਹਿਲੇ ਵੀ ਅਦਾਲਤਾਂ 'ਚ ਪਾਕਿਸਤਾਨ ਦੀਆਂ 'ਚ ਮਿਲਦੀਆਂ ਰਹਿੰਦੀਆਂ ਨੇ ਮਗਰ ਅੱਜ ਤਕਲੀਫ ਦੇ ਵਾਕਿਆ ਪਿਸ਼ਾਵਰ 'ਚ ਹੋਇਆ ਜਦੋਂ ਸਾਨੂੰ ਸਲਾਹ ਮਿਲੀ ਬਹੁਤ ਤਕਲੀਫ ਹੋਈ ਅਸੀਂ ਕਿਸੇ ਵੀ ਫਿਰਕੇ ਦੇ ਲਈ ਇਹ ਪ੍ਰੋਗਰਾਮ ਨਹੀਂ ਕਰ ਰਹੇ ਅਸੀਂ ਸਿਰਫ ਤੁਹਾਨੂੰ ਦੱਸ ਰਹੇ ਕਿ ਇੱਕ ਇਨਸਾਨ ਦਾ ਕਤਲ ਹੋਇਆ ਔਰ ਅਦਾਲਤ ਦੇ ਵਿੱਚ ਹੋਇਆ ਔਰ ਅਗਰ ਅਦਾਲਤ ਦੇ ਅੰਦਰ ਦੇ ਹਾਲਾਤ ਇਹ ਨੇ ਤਾਂ ਬਾਹਰ ਤੁਸੀਂ ਦੇਖ ਲਓ ਕਿ ਪਾਕਿਸਤਾਨ 'ਚ ਕਿਸ ਤਰ੍ਹਾਂ ਲੋਕ ਮਹਫੂਜ਼ ਨੇ ਇਹਨਾਂ ਚੀਜ਼ਾਂ 'ਤੇ ਹਕੂਮਤ ਨੂੰ ਵੀ ਅਦਲੀਆ ਨੂੰ ਵੀ ਸਭ ਨੂੰ ਗੌਰ ਵ ਫਿਕਰ ਕਰਨਾ ਚਾਹੀਦਾ ਕਿ ਕਿਸ ਤਰ੍ਹਾਂ ਇਹ ਹਾਲਾਤ ਜਿਹੜੇ ਨੇ ਇਹ ਖਰਾਬ ਹੋ ਰਹੇ ਨੇ ਚੰਦ ਲੋਕ ਨੇ ਜਿਹੜੇ ਮਜ਼ਹਬ ਦੀ ਆੜ ਦੇ ਉੱਤੇ ਇੰਤਸ਼ਾਰ ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ ਔਰ ਲੋਕਾਂ ਨੂੰ ਇਸ ਤਰ੍ਹਾਂ ਕਤਲ ਕਰਦੇ ਨੇ ਅਸੀਂ ਬਹਰਹਾਲ ਇਹ ਹਕੂਮਤ ਨੂੰ ਕਹਾਂਗੇ ਕਿ ਇਹਨਾਂ ਇਹੋ ਜਿਹੇ ਲੋਕਾਂ ਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਦਿੱਤੀ ਜਾਏ ਤਾਂ ਕਿ ਦੂਸਰੇ ਲੋਕ ਜਿਹੜੇ ਨੇ ਇਹਦੇ ਤੋਂ ਇਬਰਤ ਹਾਸਲ ਕਰਨ ਨਾਜ਼ਰੀਨ ਕਾਰੋਬਾਰ ਦੀ ਗੱਲ ਕਰੀਏ ਤਾਂ ਪਾਕਿਸਤਾਨ ਲੋਕਡਾਊਨ ਦੀ ਵਜ੍ਹਾ ਤੋਂ ਜਿਹੜੇ ਕਾਰੋਬਾਰੀ ਲੋਕ ਨੇ ਉਹ ਬੜੇ ਪਰੇਸ਼ਾਨ ਹੋਏ ਨੇ ਕਿਉਂਕਿ ਪਹਿਲੇ ਕਾਫੀ ਦੇਰ ਲੋਕਡਾਊਨ ਰਿਹਾ ਮਗਰ ਇਹਦੇ ਵਿੱਚ ਹਕੂਮਤ ਆ ਮੇਰੇ ਖਿਆਲ 'ਚ ਕੋਈ ਐਡਾ ਕਸੂਰ ਨਹੀਂ ਤਾਜਰ ਬਰਾਦਰੀ ਨੇ ਉੱਥੇ ਦੇਖਿਆ ਤੁਸੀਂ ਦੁਕਾਨਾਂ ਦੇ ਵਿੱਚ ਕੋਈ ਕਿਸੇ ਕਿਸਮ ਦਾ ਖਿਆਲ ਨਹੀਂ ਰੱਖਿਆ ਅਸੀਂ ਦੇਖਦੇ ਰਹੇ ਆ ਕਿ ਕੋਈ ਵੀ ਬੰਦਾ ਉੱਥੇ ਅਕਸਰੀਅਤ ਜਿਹੜੀ ਸੀ ਉਹਨਾਂ ਨੇ ਮਾਸਕ ਨਹੀਂ ਪਾਏ ਅਕਸਰੀਅਤ ਜਿਹੜੀ ਸੀ ਉਹ ਇਤਿਆਦ ਨਹੀਂ ਸੀ ਕਰ ਰਹੀ ਜਿਹਦੀ ਵਜ੍ਹਾ ਤੋਂ ਹਕੂਮਤ ਨੂੰ ਐਕਸ਼ਨ ਲੈਣਾ ਪਿਆ ਔਰ ਦੁਬਾਰਾ ਜਨਾਬ ਅਲੀ ਉੱਥੇ ਲੋਕਡਾਊਨ ਵਾਲਾ ਮਸਲਾ ਸ਼ੁਰੂ ਹੋ ਗਿਆ ਹੁਣ ਤਾਜਰ ਬਰਾਦਰੀ ਜਿਹੜੀ ਉਹ ਨਾਲ 'ਤੇ ਇਤਜਾਜ ਕਰ ਰਹੀ ਹੈ ਨਾਲ ਉਹ ਦੱਸ ਰਹੇ ਨੇ ਕਿ ਸਾਡਾ ਇੰਨਾ ਨੁਕਸਾਨ ਹੋ ਜਾਏਗਾ ਵੀ ਨੁਕਸਾਨ ਹੋ ਜਾਏਗਾ ਅਤੇ ਚੀਜ਼ਾਂ ਪਹਿਲੇ ਤੁਸੀਂ ਗੌਰ ਕਰਨੀਆਂ ਸੀ ਅਗਰ ਤੁਸੀਂ ਯੂਰਪ ਵੱਲ ਦੇਖੋ ਇਹਨਾਂ ਨੇ ਇੱਕ ਦੱਸ ਦਿੱਤਾ ਕਿ ਇੰਨੇ ਬੰਦੇ ਦੁਕਾਨ ਦੇ ਵਿੱਚ ਜਾ ਸਕਦੇ ਨੇ ਇੰਨੇ ਬੰਦੇ ਜਿੰਨੀ ਦੇਰ ਤੱਕ ਬਾਹਰ ਨਾ ਆਉਣ ਉਨੀਆਂ ਕਈ ਜਗ੍ਹਾ 'ਤੇ ਟਰਾਲੀਆਂ ਰੱਖੀਆਂ ਦੀਆਂ ਨੇ ਹਰ ਕੋਈ ਆਪਣੀ ਟਰਾਲੀ ਫੜਦਾ ਉਹਨਾਂ ਨੂੰ ਪਤਾ ਹੁੰਦਾ ਕਿ ਇੰਨੇ ਬੰਦੇ ਅੰਦਰ ਗਏ ਦਿੰਦੇ ਜਦੋਂ ਟਰਾਲੀ ਵਾਪਸ ਆਉਂਦੀ ਤਾਂ ਅਗਲੇ ਬੰਦੇ ਨੂੰ ਇਜਾਜ਼ਤ ਦੇ ਦਿੰਦੇ ਲੇਕਿਨ ਪਾਕਿਸਤਾਨ 'ਚ ਇਹ ਸੂਰਤ ਹਾਲ ਨਹੀਂ ਸੀ ਉੱਥੇ ਦੁਕਾਨਾਂ ਦੇ ਦਰਵਾਜ਼ੇ ਬੰਦ ਕਰਕੇ ਵੀ ਅਤੇ ਅੰਦਰ ਲੋਕਾਂ ਨੂੰ ਜਨਾਬ ਖਰੀਦੋ ਫਰੋਖਤ ਹੋ ਰਹੀ ਸੀ ਔਰ ਕੋਈ ਕਿਸੇ ਕਿਸਮ ਦੀ ਤਿਆਰ ਨਹੀਂ ਸੀ ਕੀਤੀ ਜਾ ਰਹੀ ਅਗਰ ਤੁਸੀਂ ਯੂਰਪ ਵੱਲ ਦੇਖੋ ਕਿਤੇ ਲੋਕ ਬਾਹਰ ਵੇਟ ਕਰਦੇ ਨੇ ਔਰ ਜਿਹਨੇ ਮਾਸਕ ਨਹੀਂ ਪਾਇਆ ਹੁੰਦਾ ਉਹਨੂੰ ਪਹਿਲਾਂ ਤਵੱਜੋ ਦਿਲਾਈ ਜਾਂਦੀ ਕਿ ਮਾਸਕ ਪਾਏਗਾ ਤਾਂ ਅੰਦਰ ਆ ਸਕਦਾ ਇਹ ਨਹੀਂ ਕਿਹਾ ਜਾਂਦਾ ਕਿ ਤੂੰ ਆਪਣਾ ਕੋਈ ਗੱਲ ਨਹੀਂ ਅੰਦਰ ਆ ਜਾਓ ਮਾਸਕ ਨਹੀਂ ਹੈ ਅਸੀਂ ਪਹਿਲੇ ਵੀ ਦੱਸ ਚੁੱਕੇ ਹਾਂ ਕਿ 400 ਯੂਰੋ ਜਰਮਨੀ 'ਚ ਜੁਰਮਾਨਾ ਅਤੇ 100 ਪਾਉਂਡ ਇੰਗਲੈਂਡ 'ਚ ਜੁਰਮਾਨਾ ਲੇਕਿਨ ਪਾਕਿਸਤਾਨ ਦੇ ਲੋਕਾਂ 'ਚ ਕਿਉਂਕਿ ਸ਼ੌਰ ਨਹੀਂ ਹੈ ਜਦੋਂ ਅਸੀਂ ਕਹਿੰਦੇ ਇੰਨਾ ਚੱਕਲ ਵੀ ਨਹੀਂ ਹੈ ਕਈਆਂ 'ਚ ਅਤੇ ਫਿਰ ਸਾਡੇ ਖਿਲਾਫ਼ ਲੋਕ ਬੋਲਦੇ ਨੇ ਖੁਦ ਕੰਮ ਖਰਾਬ ਕਰਦੇ ਨੇ ਔਰ ਖੁਦ ਹੀ ਫਿਰ ਹਕੂਮਤ ਦੇ ਖਿਲਾਫ਼ ਹੋ ਜਾਂਦੇ ਨੇ ਹੁਣ ਹਕੂਮਤ ਨੇ ਕੀ ਕਰੇ ਤੁਹਾਡੇ ਲਈ ਕਿਸੇ ਤਰ੍ਹਾਂ ਤਾਂ ਉਹਨਾਂ ਨੇ ਸੋਚਣਾ ਨਾ ਬਚਾਉਣ ਦਾ ਆਵਾਮ ਨੂੰ ਹਕੂਮਤ ਨੂੰ ਤਾਂ ਨਹੀਂ ਫਾਇਦਾ ਹਕੂਮਤ ਨੂੰ ਤਾਂ ਸੋ ਨੁਕਸਾਨ ਹੈ ਕਿ ਜਦੋਂ ਤਜਾਰਤ ਨਹੀਂ ਹੋਏਗੀ ਟੈਕਸ ਦੇ ਪੈਸੇ ਨਹੀਂ ਆਉਣਗੇ ਤਾਂ ਕਿਸ ਤਰ੍ਹਾਂ ਸਿਸਟਮ ਚੱਲੇਗਾ ਲੇਕਿਨ
ਇਹਦੇ ਸ਼ੌਰ ਲੋਕਾਂ ਨੂੰ ਹੋਣਾ ਚਾਹੀਦਾ ਕਿ ਮਾਸਕ ਪਾਉਣ, ਫਿਰ ਸਾਰੇ ਜੀ ਘਰੋਂ ਨਿਕਲ ਕੇ ਤੁਰ ਪਏ ਨੇ ਖਰੀਦਦਾਰੀ ਦੇ ਲਈ, ਉੱਤੇ ਵੀ ਕੋਈ ਤਿਆਰ ਨਹੀਂ ਕੀਤੀ ਗਈ ਕਿ ਕਾਫੀ ਚੀਜ਼ਾਂ ਦੀ ਵਜ੍ਹਾ ਤੋਂ ਫਿਰ ਉਹਨਾਂ ਨੂੰ ਜਨਾਬ ਇਹ ਪਾਬੰਦੀ ਲਾਉਣੀ। ਗਰੀਬ ਮੁਲਕਾਂ ਦੇ ਮਸਾਇਲ ਬਹੁਤ ਜ਼ਿਆਦਾ ਨੇ, ਇੱਕ ਤਾਂ ਗੁਰਬਤ, ਇੱਕ ਉਹਨਾਂ ਦੀ ਅਕਲ ਵੀ ਮਾਰੀ ਜਾਂਦੀ ਹੈ ਪਤਾ ਨਹੀਂ, ਇੱਕ ਉਹ ਸਿਸਟਮ ਨਾਲ ਨਹੀਂ ਚੱਲਦੇ। ਅੱਜ ਮੈਂ ਕਿਹਾ ਸੀ, ਮੈਂ ਜ਼ਰਾ ਸਫ਼ਰ 'ਤੇ ਸੀ ਅਤੇ ਮੈਂ ਕਿਹਾ ਤਬਸਰਾ ਮੈਂ ਸਫ਼ਰ ਦੇ ਦੌਰਾਨ ਹੀ ਕਰਾਂ ਤਾਂ ਕਿ ਨਾਜ਼ਰੀਨ ਨੂੰ ਦੇਖਣ ਲਈ ਬਾਹਰ ਦਾ ਵੀ ਮਾਹੌਲ ਮਿਲੇ ਔਰ ਨਾਲੇ ਮੇਰੀਆਂ ਗੱਲਾਂ ਵੀ ਸੁਣਦੇ ਰਹਿਣ। ਨਾਜ਼ਰੀਨ ਇਹ ਸੂਰਤ ਹਾਲ ਹੈ, ਬਾਕੀ ਅਮੈਰੀਕਾ ਅਤੇ ਚਾਈਨਾ ਦੇ ਹਾਲਾਤ ਕਾਫੀ ਖਰਾਬ ਹੋ ਰਹੇ ਨੇ ਦਿਨ ਬ ਦਿਨ, ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾਈ ਆ ਰਹੇ ਨੇ। ਕਈ ਲੋਕ ਤਾਂ ਕਹਿ ਰਹੇ ਨੇ ਕਿ ਸ਼ਾਇਦ ਜੰਗ ਹੋ ਜਾਏ, ਲੇਕਿਨ ਮੇਰਾ ਖਿਆਲ ਹੈ ਕਿ ਜੰਗ ਸ਼ੰਗ ਤਾਂ ਨਹੀਂ ਹੋਣੀ, ਕਿਉਂਕਿ ਕਰੋਨਾ ਵਾਇਰਸ ਦੀ ਵਜ੍ਹਾ ਤੋਂ ਕਾਫੀ ਲੋਕ ਜਿਹੜੇ ਕਈ ਪਰੇਸ਼ਾਨ ਨੇ ਔਰ ਉਹਨਾਂ ਨੂੰ ਐਵੇਂ ਡਰਾਈ ਆ ਰਹੇ ਨੇ ਇਹੋ ਜਿਹੀਆਂ ਖਬਰਾਂ ਦੇ ਕੇ। ਅਤੇ ਨਾਈਨ ਬ੍ਰਦਰ ਟੀ ਵੀ ਪੂਰੀ ਦੁਨੀਆ 'ਚ ਦੇਖਿਆ ਜਾ ਰਿਹਾ, ਤੁਸੀਂ ਸਬਸਕ੍ਰਾਈਬ ਕਰੋ, ਜੁੜ ਜਾਓ ਨਾਈਨ ਬ੍ਰਦਰ ਟੀ ਵੀ ਦੇ ਨਾਲ। ਆਪਣਾ ਖਿਆਲ ਰੱਖਣਾ, ਮਿਲਾਂਗੇ ਕੱਲ੍ਹ ਨਵੇਂ ਤਬਸਰੇ ਦੇ ਨਾਲ। ਅੱਲਾਹ ਹਾਫਿਜ਼।